ਨਾ ਦੀਦੀ ਤੇ ਕਰਦੀ ਕਰੀਮੀ ਸੀ ਨਾ ਦੀ ਠੀਕ ਹੈ। ये दीदी खास स्टेप का ये मतलब मेन स्टेप का ਮੇਨ ਸਟੈਪ ਇੱਕ ਬਾਅਦ ਸ਼ੁਰੂ ਇਹ ਮੇਨ ਸਟੈਪ ਇਹ ਹੈ ਵੀ ਇਹ ਮਾਰਦਾ ਉਹ ਕਹਿੰਦੇ ਉਬਲਦਾ ਵਾ ਜਦੋਂ ਬਾਹਰ ਨੂੰ। ठीक है। ਬਸ ਇਹ 'ਚ ਜਿਹੜਾ 20 ਮਿੰਟ ਕੜਛੀ ਮਾਰਨੀ ਸਭ ਤੋਂ ਮੇਨ ਸਟੈਪ ਹੀ ਉਹ ਆ। अच्छा अच्छा ठीक है। ਚੀਜ਼ਾਂ ਤਾਂ ਸਾਰੀਆਂ ਕੁਦਰ ਕੇ ਪਾ ਦੇਣੀਆਂ ਇਹ 'ਚ ਤਾਂ ਕਿੰਨੇ ਕੁ ਮਿੰਟ ਲੱਗਦੇ ਕਿਤੇ। हाँ जी ਮੇਨ ਸਟੈਪ ਇਹੀ ਆ ਵੀ ਇਹਨੂੰ ਵੀ ਥੱਲੇ ਨਹੀਂ ਹਿਲਾਈ ਜਾਣਾ। ਹਿਲਾਈ ਜਾਣਾ। ठीक है। ਬਸ ਹੁਣ ਤਾਂ ਜਦੋਂ ਇਹ ਫਿਰ ਵੀਜ਼ੇ ਤੇ ਆਉਣ ਤੇ ਗਿਆ। अच्छा। ਵੀਜ਼ਾ ਆ ਗਿਆ ਹੁਣ ਛੇਤੀ ਟੈਕਟ ਲਓ ਤੇ ਮੈਨੂੰ ਛੇਤੀ ਚਲਾਓ।